वाहिगुरु जी का खालसा वाहिगुरु जी की फतेह। अनमोल विचार चैनल विच तुहाडा स्वागत है। सब तो पहला अपने चैनल नूं सबसक्राइब कर लो, जेकर वीडियो वधिया लगेगी तो फिर इस नूं लाइक ते शेयर जरूर कर देना। अपनी अज दी वीडियो दा विषय है कि जिहड़ियां औरतां सवेरे उठदियां सार करदियां ने इह कम, उन्हां घरां दे विच्चों पैसा बरकत अते तंदरुस्ती नहीं रहिंदी। तो किहड़े कम ने जो मेरियां भैणां ने सवेरे उठदियां सार नहीं करने, आपां अज दी वीडियो दे विच उन्हां कम्मां बारे गल करांगे। तो सारिआं दे अगे हथ जोड़ के बेनती है कि वीडियो नूं पूरा अंत तक ध्यान दे नाल सुनना अते समझना, अते खास करके बीबियां ही क्यों कहा गया है ਇਹ ਵੀ ਗੱਲ ਕਰਾਂਗੇ। ਤਾਂ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਜਦੋਂ ਆਪਾਂ ਅੱਧੀ ਗੱਲ ਸੁਣਦੇ ਆ ਨਾ ਤਾਂ ਸਾਨੂੰ ਗੱਲ ਦੀ ਪੂਰੀ ਸਮਝ ਨਹੀਂ ਪੈਂਦੀ, ਜਿਸ ਕਾਰਨ ਅਸੀਂ ਗੱਲ ਦਾ ਗਲਤ ਮਤਲਬ ਕੱਢ ਲੈਂਦੇ ਆ। ਤਾਂ ਪੂਰੀ ਵੀਡੀਓ ਸੁਣ ਕੇ ਫਿਰ ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਲਿਖਿਓ ਜੀ ਕਿ ਤੁਸੀਂ ਸਵੇਰੇ ਉੱਠ ਕੇ ਕਿਹੜੇ ਕੰਮ ਕਰਦੇ ਹੋ ਅਤੇ ਕਿਹੜੇ ਨਹੀਂ। ਤਾਂ ਦੇਖੋ ਜੀ, ਅੱਜ ਕੱਲ ਦੇ ਸਮੇਂ ਦੇ ਵਿੱਚ ਇਨਸਾਨ ਦੇ ਦਿਨ ਦੀ ਸ਼ੁਰੂਆਤ ਉਸਦੇ ਫੋਨ ਤੋਂ ਹੁੰਦੀ ਆ। ਆਪਾਂ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਕੰਮ ਆਪਣੇ ਫੋਨ ਨੂੰ ਹੱਥ ਪਾਉਂਦੇ ਆ, ਤੇ ਕਈਆਂ ਦੀ ਤਾਂ ਨੀਂਦ ਹੀ ਫੋਨ ਦੀ ਘੰਟੀ ਦੇ ਨਾਲ ਖੁੱਲਦੀ ਆ। ਜਦੋਂ ਕਿਸੇ ਰਿਸ਼ਤੇਦਾਰ ਦਾ ਕਿਸੇ ਆਪਣੇ ਦਾ ਫੋਨ ਆਉਂਦਾ ਹੈ ਫਿਰ ਫੋਨ ਦੀ ਘੰਟੀ ਹੀ ਉਸ ਆਲਸੀ ਮਨੁੱਖ ਨੂੰ ਉਠਾਉਂਦੀ ਆ। ਤਾਂ ਜਦੋਂ ਵੀ ਕਿਸੇ ਦਾ ਫੋਨ ਆਉਂਦਾ ਹੈ ਨਾ ਤਾਂ ਭੁੱਲ ਕੇ ਵੀ ਆਹ ਗੱਲ ਲੱਗੋ ਕਦੀ ਨਹੀਂ ਕਹਿਣੀ। ਜਿਸ ਤਰ੍ਹਾਂ ਕਈ ਵਾਰ ਕੀ ਹੁੰਦਾ ਕਿ ਜਦੋਂ ਕਿਸੇ ਦਾ ਫੋਨ ਆਉਂਦਾ ਹੈ ਤਾਂ ਪਹਿਲਾ ਕੰਮ ਕੀ ਹੁੰਦਾ, ਅਗਲਾ ਸਾਡਾ ਹਾਲ ਚਾਲ ਪੁੱਛਦਾ ਹੈ। ਤਾਂ ਕਿਸੇ ਨੇ ਆਪਾਂ ਨੂੰ ਪੁੱਛਿਆ ਕਿ ਹਾਂਜੀ ਸੁਣਾਓ ਕੀ ਹਾਲ ਆ। ਕਈ ਮਨੁੱਖ ਕੀ ਕਰਦੇ ਨੇ, ਆਪਣੇ ਸਾਰੇ ਦੁੱਖ ਰੋਗਾਂ ਦੀ ਲਿਸਟ ਉਸ ਆਦਮੀ ਦੇ ਅੱਗੇ ਖੋਲ ਕੇ ਰੱਖ ਦਿੰਦੇ ਨੇ ਕਿ ਮੈਨੂੰ ਤਾਂ ਰਾਤੀ ਨੀਂਦ ਨਹੀਂ ਆਈ, ਮੈਂ ਬੜੀ ਔਖੀ ਰਾਤ ਕੱਢੀ, ਜਾਂ ਘਰ ਦੀ ਕੋਈ ਮੁਸ਼ਕਲ ਕੋਈ ਪਰੇਸ਼ਾਨੀ ਹੁੰਦੀ ਆ ਉਹ ਉਸਦੇ ਨਾਲ ਸ਼ੇਅਰ ਕਰਨੀ ਸ਼ੁਰੂ ਕਰ ਦਿੰਦੇ ਆ। ਤਾਂ ਦੇਖੋ ਜੀ, ਜਿਹੜਾ ਇਹ ਸਵੇਰ ਦਾ ਸਮਾਂ ਹੁੰਦਾ ਹੈ ਨਾ ਇਹ ਬੜਾ ਹੀ ਕੀਮਤੀ ਅਣਮੁੱਲਾ ਸਮਾਂ ਹੁੰਦਾ ਹੈ। ਇਸ ਸਵੇਰ ਦੇ ਸਮੇਂ ਨੇ ਸਾਡਾ ਸਾਰਾ ਦਿਨ ਸੈੱਟ ਕਰਨਾ ਹੁੰਦਾ ਹੈ। ਸਵੇਰ ਦੇ ਸਮੇਂ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਬਾਕੀ ਦਾ ਦਿਨ ਕਿਸ ਤਰ੍ਹਾਂ ਦਾ ਬੀਤੇਗਾ। ਤਾਂ ਜੋ ਆਪਾਂ ਸਵੇਰੇ ਸਵੇਰੇ ਉੱਠ ਕੇ ਕੰਮ ਕਰਦੇ ਹਾਂ ਨਾ ਉਹੀ ਸਾਰਾ ਦਿਨ ਸਾਡੇ ਉੱਤੇ ਪ੍ਰਭਾਵ ਰਹਿੰਦਾ ਹੈ। ਜੇਕਰ ਆਪਾਂ ਉੱਠਦਿਆਂ ਸਾਰ ਹੀ ਆਪਣੇ ਆਪ ਨੂੰ ਦੁਖੀ ਅਨੁਭਵ ਕਰਾਂਗੇ, ਲੋਕਾਂ ਨੂੰ ਦੱਸਾਂਗੇ ਕਿ ਅਸੀਂ ਦੁਖੀ ਹਾਂ, ਤਾਂ ਫਿਰ ਚਾਹੇ ਆਪਾਂ ਸੌਖੇ ਵੀ ਹੋਈਏ ਨਾ ਫਿਰ ਉਹ ਸਾਡਾ ਮਨ ਉਸੇ ਤਰ੍ਹਾਂ ਸੈੱਟ ਹੋ ਜਾਂਦਾ ਹੈ। ਉਹ ਹਮੇਸ਼ਾ ਆਪਣੇ ਆਪ ਨੂੰ ਦੁਖੀ ਹੀ ਮਹਿਸੂਸ ਕਰਨ ਲੱਗਦਾ ਹੈ ਕਿ ਹਾਂ ਮੈਂ ਦੁਖੀ ਹਾਂ। ਇਸ ਕਰਕੇ ਚਾਹੇ ਤੁਹਾਨੂੰ ਕੋਈ ਦੁੱਖ ਰੋਗ ਹੈ ਵੀ, ਜਦੋਂ ਸਾਹਮਣੇ ਵਾਲਾ ਪੁੱਛਦਾ ਹੈ ਨਾ ਕਿ ਕੀ ਹਾਲ ਚਾਲ ਆ, ਹਮੇਸ਼ਾ ਕਿਹਾ ਕਰੋ ਕਿ ਹਾਂਜੀ ਵਧੀਆ, ਚੜ੍ਹਦੀ ਕਲਾ ਦੇ ਵਿੱਚ ਆ। ਦੇਖਣਾ ਚੜ੍ਹਦੀ ਕਲਾ ਕਹਿੰਦਿਆਂ ਸਾਰ ਹੀ ਅੰਦਰ ਚੜ੍ਹਦੀ ਕਲਾ ਆ ਜਾਂਦੀ ਆ, ਸਾਡਾ ਮਨ ਉਸੇ ਤਰ੍ਹਾਂ ਸੈੱਟ ਹੋ ਜਾਂਦਾ ਹੈ ਅਤੇ ਆਪਣੇ ਆਪ ਨੂੰ ਵਧੀਆ ਫਰੈਸ਼ ਮਹਿਸੂਸ ਕਰਦਾ ਹੈ। ਪਰ ਜੇਕਰ ਆਪਾਂ ਆਪਣੇ ਆਪ ਨੂੰ ਦੁਖੀ ਮਹਿਸੂਸ ਕਰਾਂਗੇ ਅਤੇ ਅਗਲੇ ਨੂੰ ਵੀ ਆਪਣਾ ਦੁੱਖ ਹੀ ਦੱਸਾਂਗੇ ਤਾਂ ਫਿਰ ਸਾਰਾ ਦਿਨ ਉਹੀ ਦੁੱਖ ਆਪਣੇ ਨਾਲ ਨਾਲ ਚੱਲੇਗਾ। ਇਸ ਕਰਕੇ ਕਦੀ ਵੀ ਉੱਠਦਿਆਂ ਸਾਰ ਆਪਣੇ ਆਪ ਨੂੰ ਦੁਖੀ ਮਹਿਸੂਸ ਨਹੀਂ ਕਰਨਾ, ਆਪਣੇ ਆਪ ਨੂੰ ਦੁਖੀ ਕਹਿਣਾ ਨਹੀਂ ਹੈ, ਕਿਉਂਕਿ ਜੋ ਆਪਾਂ ਗੱਲ ਕਰਦੇ ਹਾਂ ਨਾ ਸਵੇਰੇ ਸਵੇਰੇ ਜਿਹਦੇ ਨਾਲ ਕਰ ਰਹੇ ਹੁੰਦੇ ਹਾਂ ਉਸਦੇ ਉੱਤੇ ਵੀ ਇਸਦਾ ਪੂਰਾ ਪ੍ਰਭਾਵ ਪੈਂਦਾ ਹੈ ਅਤੇ ਸਾਡੇ ਆਪਣੇ ਮਨ ਉੱਤੇ ਵੀ ਇਸ ਗੱਲ ਦਾ ਪੂਰਾ ਪੂਰਾ ਪ੍ਰਭਾਵ ਪੈਂਦਾ ਹੈ। ਸਾਡੀ ਉਹ ਪਹਿਲੀ ਗੱਲ ਤੇ ਹੀ ਸਾਡਾ ਮਨ ਸੈੱਟ ਹੋ ਜਾਂਦਾ ਹੈ। ਇਸ ਲਈ ਸਵੇਰੇ ਉੱਠਦਿਆਂ ਸਾਰ ਕੋਸ਼ਿਸ਼ ਕਰਿਆ ਕਰੋ ਕਿ ਵਧੀਆ ਗੱਲਾਂ ਕੀਤੀਆਂ ਜਾਣ, ਵਧੀਆ ਗੱਲਾਂ ਸੁਣੀਆਂ ਜਾਣ। ਅਤੇ ਕਈ ਮੇਰੇ ਵੀਰ ਅਤੇ ਭੈਣਾਂ ਦਾ ਕੀ ਕੰਮ ਹੁੰਦਾ ਹੈ ਕਿ ਚਾਹੇ ਕਿਸੇ ਦਾ ਫੋਨ ਨਾ ਵੀ ਆਵੇ ਉਹ ਫੋਨ ਦੇ ਉੱਪਰ ਵੀਡੀਓ ਦੇਖਣੀਆਂ ਸ਼ੁਰੂ ਕਰ ਦਿੰਦੇ ਨੇ। ਤਾਂ ਕੋਸ਼ਿਸ਼ ਕਰਿਆ ਕਰੋ ਕਿ ਵਧੀਆ ਵੀਡੀਓ ਦੇਖੀਆਂ ਜਾਣ ਜੋ ਤੁਹਾਡੇ ਮੂਡ ਨੂੰ ਫਰੈਸ਼ ਕਰਨ, ਤੁਹਾਡੇ ਮਨ ਨੂੰ ਖੁਸ਼ ਕਰਨ। ਕੋਈ ਵੀ ਏਦਾਂ ਦੀ ਘਟਨਾ ਨਾ ਦੇਖੋ, ਕੋਈ ਵੀ ਏਦਾਂ ਦੀ ਵੀਡੀਓ ਨਾ ਦੇਖਿਆ ਕਰੋ ਜਿਸ ਨਾਲ ਤੁਹਾਡਾ ਮਨ ਉਦਾਸ ਹੋਵੇ, ਮਨ ਪਰੇਸ਼ਾਨ ਹੋਵੇ। ਕਿਉਂਕਿ ਜਦੋਂ ਆਪਾਂ ਸਵੇਰੇ ਸਵੇਰੇ ਦੇਖਦੇ ਹਾਂ ਨਾ ਤਾਂ ਕਈ ਤਰ੍ਹਾਂ ਦੀਆਂ ਖਬਰਾਂ ਉੱਪਰ ਆਈਆਂ ਪਈਆਂ ਹੁੰਦੀਆਂ ਨੇ, ਕਈ ਨਿਊਜ਼ ਹੀ ਏਦਾਂ ਦੀਆਂ ਹੁੰਦੀਆਂ ਨੇ ਕਿ ਉਹ ਆਪਾਂ ਨੂੰ ਹਿਲਾ ਕੇ ਰੱਖ ਦਿੰਦੀਆਂ ਨੇ। ਤਾਂ ਕੋਸ਼ਿਸ਼ ਕਰਿਆ ਕਰੋ ਕਿ ਆਪਣਾ ਨਿਤਨੇਮ ਕਰਕੇ ਚਾਹ ਪਾਣੀ ਪੀ ਕੇ ਉਸ ਤੋਂ ਬਾਅਦ ਹੀ ਕੁਝ ਵੀ ਦੇਖਿਆ ਜਾਵੇ, ਕਿਉਂਕਿ ਸਮਾਜ ਦੇ ਆਸ ਪਾਸ ਦੇ ਵਿੱਚ ਹੋ ਰਹੀਆਂ ਘਟਨਾਵਾਂ ਦੀ ਵੀ ਸਾਨੂੰ ਜਾਣਕਾਰੀ ਹੋਣੀ ਜ਼ਰੂਰੀ ਆ। ਖਬਰਾਂ ਦੇਖਣੀਆਂ ਵੀ ਜ਼ਰੂਰੀ ਨੇ, ਪੜ੍ਹਨੀਆਂ ਵੀ ਜ਼ਰੂਰੀ ਨੇ, ਪਰ ਕੋਸ਼ਿਸ਼ ਕਰੋ ਕਿ ਪਹਿਲਾਂ ਉੱਠਦਿਆਂ ਸਾਰੇ ਕੰਮ ਨਹੀਂ ਕਰਨਾ ਅਤੇ ਦੂਸਰਾ ਕੰਮ ਜੋ ਆ। ਇਸ ਤਰ੍ਹਾਂ ਹੁਣ ਕਈ ਰਿਸ਼ਤੇਦਾਰ ਆਪਣੇ ਦੇਸ਼ ਵਿਦੇਸ਼ ਦੇ ਵਿੱਚ ਰਹਿੰਦੇ ਨੇ ਤੇ ਉਹ ਜਦੋਂ ਵੀ ਆਪਣੇ ਕੰਮ ਕਾਰ ਤੋਂ ਵਿਹਲੇ ਹੁੰਦੇ ਨੇ ਤੇ ਉਹ ਅਕਸਰ ਆਪਣੇ ਰਾਤ ਨੂੰ ਫੋਨ ਲਾਉਂਦੇ ਨੇ। ਜਦੋਂ ਵੀ ਆਪਣੇ ਇੱਧਰ ਦਿਨ ਹੁੰਦਾ ਹੈ, ਸਵੇਰ ਹੁੰਦੀ ਆ, ਤਾਂ ਫਿਰ ਆਪਾਂ ਨੂੰ ਜਦੋਂ ਉਹਨਾਂ ਦਾ ਫੋਨ ਆਉਂਦਾ ਹੈ
कई बीबिया की कर दया ने कना हेडफोन ला के नाल घर का काम करी जाना है नाल फोन ते गल्ला करी जानिया ने। चल देश विदेश का नहीं ला लो होर भी किसी रिश्तेदार का हो सकता है पर आप आदत बना ली कि कना हेडफोन ला लो हुंदा भी चलो गल भी हो जाए तो अपने घर का काम भी निबड़ जाए पर नहीं एक समय दे विच इको काम करो जा काम कर लो जा फोन ते गल कर लो क्योंकि कई काम अजे हुंदे ने जिन्हां नूं पूरा मन ला के करना पैंदा है। जिस तरह कि जदों भोजन रसोई दे विच जाना है रसोई दे नाल जुड़िया होया कोई भी काम करना है भोजन तैयार करना है चाह बनाउणी है दुध दही कुछ भी करना है तो उस वेले मन दे विच हमेशा चंगे विचार लैके आया करो क्योंकि वो चंगे विचार उस भोजन दे राही उस खाने दे राही उस दुध दे राही उस दही दे राही खाण वालियां दे भी अंदर जाने ने तो जो भी साडे मन विच चल रहा होवेगा ना उही खान वाले दे मन विच जावेगा। इस करके कोशिश करिया करो कि रसोई दे विच काम कार करदे समय साडे मन विच वधिया विचार चलने चाहीदे ने। गुरबाणी दा कोई शब्द कोल लगा लो कथा लगा लो जां मूंह विच मूल मंत्र दा जाप करी जाओ जां वाहिगुरु जी दा सिमरन करी जाओ तां देखना अपने आप घर दे विच खुशियां बरकतां आउणगियां क्योंकि ओह जिहड़ा आपां खाणा इस तरह बाणी पढ़ के तैयार करांगे वह खाणा खाणा नहीं रहेगा अमृत बन जाएगा तो फिर वह अमृत जिसके भी अंदर जाएगा ना उसके विचार शुद्ध कर देगा उसके हिरदे रूपी घर शुद्ध ते निर्मल कर देगा। इसलिए कोशिश करिया करो कि खाना बनाने समय कदे भी फोन के उत्ते गल नहीं करनी क्योंकि अक्सर ही बीबिया नूं क्यों कहा जाता है क्योंकि ये आदत ज्यादातर बीबिया की होंगी है कि जो भी किसी का फोन आता है किसी नूं फोन कर दिया ने तो बिना गल तो भी आप अद्धा अद्धा पौना पौना घंटा गल करते ही रहने हैं। पहले 5-10 मिनट तो अपने दुख रोग सुनाने होंगे ने एक दूसरे को दसने होंगे ने कि मैनू आ शरीरक प्रॉब्लम फिर आप घर दिया प्रॉब्लम शेयर करते हैं फिर आंढ गवांढ दिया तो इंज करने की होंगे अपन पता भी नहीं लगता कि आप जाने अनजाने कि वड्डी गलती कर ली नैगेटिव एनर्जी अगले नूं दित्ती नैगेटिव एनर्जी ही उस तो आप ले ली बाकी जो व्यर्थ दियां गल्लां कीतियां निंदिया चुगली कीती उस दे नाल जो भी आप अमृत वेले उठे सी अमृत वेले उठ के रब का नाम लिया सी नितनेम कीता सी वह भी व्यर्थ कर लिया क्योंकि जिहड़ी किसी की निंदिया चुगली करनी सुननी ये साडे सारे ही कीते हुए पुण दे कम्मां नूं व्यर्थ कर दिंदी आ तो फिर इस करके इन्हां गल्लां तों परहेज करना है तड़के उठ के अपने दिन की शुरुआत चढ़ती कला तो करनी है क्योंकि जेकर अपने अपने दुखी कहांगे तो फिर दुख ही आउणगे जे बीमार कहांगे तो घर विच बीमारी ही आएगी। इसलिए इन्हां जिहड़ियां चीज़ां सानूं चाहीदियां नहीं ना उन्हां चीज़ां का नाम ही नहीं लैना जिहड़ियां चीज़ां सानूं चाहीदियां ने तंदरुस्ती बरकत पैसा खुशी चढ़ती कला ਉਹੀ ਚੀਜ਼ਾਂ ਦਾ ਨਾਮ ਲਓ ਤਾਂ ਦੇਖਣਾ ਫਿਰ ਉਹੀ ਘਰ ਵਿੱਚ ਆਉਣਗੀਆਂ ਪਰ ਜੇਕਰ ਆਪਾਂ ਇਹਨਾਂ ਚੀਜ਼ਾਂ ਦੇ ਬਾਰੇ ਗੱਲ ਕਰਨੀ ਸ਼ੁਰੂ ਕਰਾਂਗੇ ਫਿਰ ਇਹ ਨੈਗੇਟਿਵ ਐਨਰਜੀ ਸਾਡੇ ਘਰ ਵਿੱਚ ਆਉਣੀ ਸ਼ੁਰੂ ਹੋ ਜਾਵੇਗੀ। ਇਸ ਕਰਕੇ ਇਸ ਗੱਲ ਦਾ ਧਿਆਨ ਜ਼ਰੂਰ ਰੱਖਿਆ ਕਰੋ ਕਿ ਦਿਨ ਦੀ ਸ਼ੁਰੂਆਤ ਚੰਗੀਆਂ ਗੱਲਾਂ ਤੋਂ ਕਰਨੀ ਹੈ ਚੰਗੇ ਕੰਮਾਂ ਤੋਂ ਕਰਨੀ ਆ ਚੰਗੇ ਵਿਚਾਰ ਸੁਣਨੇ ਆ ਤੇ ਚੰਗੇ ਹੀ ਕਿਸੇ ਨੂੰ ਸੁਣਾਉਣੇ ਆ ਕਿਉਂਕਿ ਕੁਦਰਤ ਦਾ ਨਿਯਮ ਆ ਕਿ ਜੋ ਆਪਾਂ ਕਿਸੇ ਨੂੰ ਦਿੰਨੇ ਆ ਉਸ ਦਾ ਹੀ ਦੁੱਗਣਾ ਤਿੱਗਣਾ ਹੋ ਕੇ ਸਾਨੂੰ ਮੁੜਦਾ ਹੈ। ਇਸ ਲਈ ਕੋਸ਼ਿਸ਼ ਕਰੋ ਖੁਸ਼ੀਆਂ ਵੰਡੋ ਅਤੇ ਬਦਲੇ ਦੇ ਵਿੱਚ ਖੁਸ਼ੀਆਂ ਹੀ ਮਿਲਣਗੀਆਂ।